Hi, welcome to Under the Dryer. हाँ जी, तो अज आप नेल एक्सटेंशन्स के बारे गल करांगे कि नेल एक्सटेंशन्स किन्ने टाइप दे होंगे। नेल एक्सटेंशन स्टार टाइप दिया होंगे, जैल एक्सटेंशनस, अक्रैलिक एक्सटेंशन, स्कल्पटर नेल्स एंड पॉलीजैल एक्सटेंशन। इन्हों दे विच जो डिफरेंस है प्रोडक्ट का डिफरेंस आता है। कई क्लाइंट्स नूं जिदा पता नहीं होंदा कि जैल किद्दां दे आ, अक्रैलिक किद्दां दे आ, ते कई सैलोन्स वाले ने जो नॉर्मल ही एक्सटेंशन करके उन्हों तो चार्जिस एक्सटेंशन दे ले लेंदे ने, ते जिहड़े हुंदे ने नेल्स ओह नॉर्मल नेल्स कर देंदे जो आपां घर ही यूज़ कर देंदे फुल टिप वाले। मेनली जो जैल एक्सटेंशन के बारे अगर आप गल करिए, जैल एक्सटेंशन जैल बेस्ड प्रोडक्ट यूज होंगे ने जिंद हाफ टिप लगते हैं, नेल बेड के उपर जो है उन्हें हाफ टिप लगती है तो उनके उपर जैल की अपलाई होंगी है सारी। तो जो अक्रैलिक नेल्स ने, अक्रैलिक नेल्स सेम प्रोसैस की तरह टिप्स लगती ने, उन्हें पाउडर बेस्ड प्रोडक्ट यूज होंगे। पोली जैल टिप्स तो लगते हैं लेकिन वो अपना एक बेस क्रिएट करने के लिए जैल यूज करके उन्हें टिप बनाने, तो उन्हें टिप्स यूज़ नहीं होंगे, वो जैल ही एक बेस रेडी करती है, उन्होंने आप पोली जैल एक्सटेंशन कहते हैं। हुण आपां जैल एक्सटेंशनस दे बारे गल कर रहे हैं। जैल एक्सटेंशनस दे विच सब तो पहले आपां अपने नेल दे उपर नेल एनाटॉमी करांगे। नेल एनाटॉमी दे विच सब तो पहले अपना जो ओरिजिनल नेल हुंदा है, फ्री एज जिहनूं कहिंदे आ, उहनूं नेल नूं कट करांगे। दैन आपां पुशर दे नाल क्यूटिकल्स नूं पुश करांगे बैक साइड ते, फिर उस तो बाद आपां क्यूटिकल कटर दी हैल्प दे नाल डेड स्किन नूं रिमूव करांगे। दैन जिहड़े नेल दे विच जिहड़ी उहनां दी ओरिजिनल शाइन हुंदी आ उहनूं मॉइस्चर कहिंदे, जिद्दां मॉइस्चर नूं आपां फाइलर दी हैल्प दे नाल उहनूं रिमूव करके आपां टिप्स अप्लाई करांगे। टिप्स अपलाई करते क्लाइंट के चॉइस के अकॉर्डिंग जिन्नी भी उन्होंने लेंथ चाहिए वो उन्नी हो जाती है लेंथ, तो शेप भी उन्होंने अकॉर्डिंग हो जाती है कि तुम्हें किदा की शेप चाहिए, ओवल चाहिए, आलमंड चाहिए, कॉफिन स्केयर, वो हर तरह की शेप बन जाती है उन उसी नेल्स के उपर। उस तो बाद आप उन्होंने शाइन रिमूव करके उस तो बाद एक बेस क्रिएट करते हैं जैल के नाल। जैल लगावे फर्स्ट लेयर लगती है, उन्हें बिल्कुल पतली थिन लेयर लगती है, उन्होंने क्योर करते हैं लैंप के, दैन सैकेंड लेयर अपलाई होंगी है जो एक अपैक्स बनता, जिदा अपना नैचुरल नेल हों उनके भी हल्का है बंप हों, उदा ही आप जैल के एक बंप रेडी करते जिन्होंने अपैक्स करके आप बिल्डर क्रिएट करते हैं। उस तो बाद आप लैंप के क्योर करा, दैन उन्होंने एसीटोन वाइप्स के क्लीन करके उनकी जी स्टिकीनैस होंगी आप रिमूव करना, दैन आप फाइलर के फाइलिंग करनी है प्रॉपर, तो उन्होंने रीशेप करना, जो भी शेप होएगी उदी रीशेप हो जाएगी। दैन उस तो बाद आप जो भी क्लाइंट को रिक्वायरमेंट होएगी नेल पेंट्स की, वो आप नेल पेंट अपलाई करनी है। अगर उन्होंने आर्ट चाहिए होएगा उस अकॉर्डिंग उन्होंने आर्ट बन के दैन आप टोप कोट अपलाई कर देना। यह सारा अपना जैल एक्सटेंशन का प्रोसीजर होंगे। हुण आपां एक्रैलिक एक्सटेंशन के बारे गल करते हैं। सेम जैल की तरह उन्हें भी पहला नेल एनाटॉमी होना, प्रॉपर क्यूटिकल्स वगैरह क्लीन करके शाइन रिमूव करके आप टिप्स अपलाई करनी है। सेम उ टिप्स यूज होंगे प्लास्टिक की जो जैल यूज होंगी, सेम अक्रैलिक भी उही टिप्स यूज होंगे। दैन इन सिर्फ एक जो प्रोडक्ट है उ चेंज है जैल कंपैरिजन, जैल जैल बेस्ड आप यूज़ किया, अक्रैलिक आप पाउडर बेस्ड प्रोडक्ट यूज़ करा। पाउडर तो एक कैमिकल होंगे मोनोमर, उन्होंने दोनों मिक्स करके एक अक्रैलिक ब्रश के नाल आप बीड बनावे नेल के उपर सेंटर रख के प्रॉपर, दैन उन्होंने अपलाई करना आप सेम प्रोसीजर की तरह। तो उस तो बाद लैंप के क्योर करने की जरूरत नहीं होंगी, उदा ही आपू सैल्फ ड्राई हो जाता, इनू क्योर करने की जरूरत नहीं होंगी। उस तो बाद सेम उदा ही फाइलिंग वगैरह आप करने, ब्लॉक बफिंग करनी है, तो रीशेप करके अगर क्लाइंट को आर्ट चाहिए तो आर्ट बन जाएगा, नेल पेंट अपलाई करके दैन टॉप कोट एंड क्यूटिकल ऑयल, ये अपना प्रोसीजर होगा अक्रैलिक एक्सटेंशन का। कई क्लाइंट को जैल कर देंगे तो कह देंगे अक्रैलिक एक्सटेंशन है, बट तुम्हें यह चीज़ का ध्यान रखना है अगर तुम अक्रैलिक करवाना होंगी कोस्ट जैल के कंपैरिजन थोड़ी ज़्यादा होंगी है, तो उनके पाउडर बेस्ड प्रोडक्ट यूज होएगा जैल बेस्ड प्रोडक्ट में। जिदा कि तुसी देख सकते हो जिहड़ी नेल दी ओरिजिनल शाइन है उन्हों पर रिमूव करने हैं, क्योंकि अपनी नेल्स दे विच मॉइस्चर हुंदा जिन्हों आपां निकालना हुंदा कि जिहड़े एक्सटेंशन आपां करांगे उन्हें स्टे रहे।
ਤੇ ਇਦਾਂ ਹੀ ਆਪਾਂ ਸਭ ਤੋਂ ਪਹਿਲਾਂ ਪੁਸ਼ ਕਰਨਾ ਪੁਸ਼ਿੰਗ ਤੋਂ ਬਾਅਦ ਆਪਾਂ ਜਿਹੜੀ ਡੈਡ ਸਕਿਨ ਹੁੰਦੀ ਆ ਉਹਨੂੰ ਆਪਾਂ ਕੱਟ ਕਰਨਾ ਵਿਦ ਕਿਊਟੀਕਲ ਕਟਰ ਹੁਣ ਇਸ ਤੋਂ ਬਾਅਦ ਆਪਾਂ ਜਿਹੜੀ ਓਰੀਜਨਲ ਸ਼ਾਈਨਸ ਉਹਨੂੰ ਰਿਮੂਵ ਕਰਤਾ ਆ ਅਤੇ ਆਪਾਂ ਹੁਣ ਟਿਪ ਦੀ ਐਪਲੀਕੇਸ਼ਨ ਕਰਨ ਜਾ ਰਹੇ ਆਪਾਂ ਉਹਨਾਂ ਦੇ ਸਾਈਜ਼ ਦੇ ਅਕੋਰਡਿੰਗ ਜਿੰਨਾ ਵੀ ਉਹਨਾਂ ਦਾ ਨੇਲ ਬੈੱਡ ਆ ਉਸ ਅਕੋਰਡਿੰਗ ਆਪਾਂ ਨੇਲ ਚੂਜ਼ ਕਰਨਾ ਨੇਲ ਜਿਹੜੇ ਆ ਉਹ 0 ਤੋਂ ਲੈ ਕੇ 9 ਤੱਕ ਹੁੰਦੇ ਆ 0 ਆਪਣਾ ਸਭ ਤੋਂ ਵੱਡਾ ਨੰਬਰ ਹੁੰਦਾ ਅਤੇ 9 ਆਪਣਾ ਸਭ ਤੋਂ ਛੋਟਾ ਨੰਬਰ ਹੁੰਦਾ ਅਤੇ ਇਹਨਾਂ ਦੇ ਨੇਲ ਦੇ ਅਕੋਰਡਿੰਗ ਮੈਂ ਨੇਲ ਲਗਾ ਰਹੀ ਹਾਂ ਹੁਣ ਇਹਨਾਂ ਨੂੰ ਇੰਨੀ ਕੀ ਲੈਂਥ ਚਾਹੀਦੀ ਹੈ ਤਾਂ ਮੈਂ ਇੰਨਾ ਨੇਲ ਕੱਟ ਕਰ ਰਹੀ ਇਹਨਾਂ ਦਾ ਜੋ ਇਹਨਾਂ ਨੂੰ ਸ਼ੇਪ ਚਾਹੀਦੀ ਹੈ ਆਪਾਂ ਉਹ ਸ਼ੇਪ ਦੇਵਾਂਗੇ ਅਤੇ ਜੋ ਨੇਲ ਦੀ ਓਰੀਜਨਲ ਸ਼ਾਈਨ ਹੈ ਉਹਨੂੰ ਫਿਰ ਤੋਂ ਰਿਮੂਵ ਕਰਾਂਗੇ ਹੁਣ ਆਪਣੀ ਸ਼ੇਪਿੰਗ ਵਗੈਰਾ ਸਾਰਾ ਕੁਝ ਕੰਪਲੀਟ ਹੋ ਚੁੱਕਿਆ ਹੈ ਹੁਣ ਤੁਸੀਂ ਆਪਾਂ ਐਕਸਟੈਂਸ਼ਨਸ ਦਾ ਬੇਸ ਬਣਾਵਾਂਗੇ ਹੁਣ ਜੇ ਜੈਲ ਐਕਸਟੈਂਸ਼ਨਸ ਕਰ ਰਹੇ ਤਾਂ ਆਪਾਂ ਜੈਲ ਦੀ ਮਦਦ ਨਾਲ ਉਹਦਾ ਇੱਕ ਬੇਸ ਕ੍ਰੀਏਟ ਕਰਾਂਗੇ ਫਸਟ ਲੇਅਰ ਲਗਾਵਾਂਗੇ ਉਹਨੂੰ ਕਿਓਰ ਕਰਾਂਗੇ ਅਤੇ ਹੁਣ ਮੈਂ ਸੈਕਿੰਡ ਲੇਅਰ ਲਗਾਉਣ ਜਾ ਰਹੀ ਹਾਂ ਇੱਕ ਹਲਕਾ ਜਿਹਾ ਬਿਲਡਰ ਬਣਾ ਕੇ ਅਪੈਕਸ ਕ੍ਰੀਏਟ ਕਰਕੇ ਉਹਨੂੰ ਜੈਲ ਅਪਲਾਈ ਕਰਨਾ ਫਿਰ ਉਹਨੂੰ ਦੁਬਾਰਾ ਕਿਓਰ ਕਰਾਂਗੇ ਉਸ ਤੋਂ ਬਾਅਦ ਜੋ ਵੀ ਕਲਾਇੰਟ ਦੀ ਰਿਕੁਆਇਰਮੈਂਟ ਸੀ ਮੈਂ ਉਹ ਕਲਰ ਚੂਜ਼ ਕੀਤਾ ਆ ਅਤੇ ਉਹਨਾਂ ਦੀ ਅਪਲਾਈ ਕਰ ਰਹੀ ਹਾਂ ਅਤੇ ਐਟ ਦਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਕਿ ਨੇਲਸ ਕਿੱਦਾਂ ਦੇ ਲੱਗ ਰਹੇ ਨੇ ਜੇ ਆਪਾਂ ਟ੍ਰੈਂਡਿੰਗ ਨੇਲ ਆਰਟ ਦੀ ਗੱਲ ਕਰੀਏ ਤਾਂ ਹਰ ਇੱਕ ਕਲਾਇੰਟ ਦੀ ਆਪਣੀ ਹੀ ਇੱਕ ਚੋਇਸ ਹੁੰਦੀ ਹੈ ਉਹ ਉਸ ਦੇ ਅਕੋਰਡਿੰਗ ਕਰਵਾਉਂਦੇ ਆ ਪਰ ਜੋ ਹਮੇਸ਼ਾ ਤੋਂ ਇੱਕ ਚੱਲਦਾ ਆ ਰਿਹਾ ਜੋ ਹੈ ਫਰੈਂਚ ਓਮਬਰੇ ਕਰੋਮ ਇਹ ਹਮੇਸ਼ਾ ਤੋਂ ਹੀ ਚੱਲਦੇ ਆ ਰਿਹਾ ਤਾਂ ਅਸੀਂ ਜੇ ਕਿਸੇ ਨੂੰ ਸੁਜੈਸਟ ਕਰਦੇ ਹਾਂ ਓਕੇਜ਼ਨ ਦੇ ਅਕੋਰਡਿੰਗ ਸੁਜੈਸਟ ਕਰਦੇ ਜੇ ਕਿਸੇ ਦੀ ਪਾਰਟੀ ਹੈ ਜਾਂ ਕੋਈ ਵੈਡਿੰਗ ਹੈ ਉਸ ਦੇ ਅਕੋਰਡਿੰਗ ਨੇਲਸ ਹੁੰਦੇ ਆ ਜਾਂ ਡਰੈਸ ਦੇ ਕੋਡ ਦੇ ਅਕੋਰਡਿੰਗ ਨੇਲਸ ਹੁੰਦੇ ਆ ਬਾਕੀ ਤੁਸੀਂ ਇਹ ਦੇਖ ਸਕਦੇ ਹੋ ਕਿ ਸਾਡੇ ਸਟੂਡੈਂਟਸ ਨੇ ਨੇਲ ਆਰਟ ਬਣਾਏ ਹੋਏ ਨੇ ਇਸ 'ਚ ਹਰ ਤਰ੍ਹਾਂ ਦੇ ਨੇਲ ਆਰਟ ਆ ਜਿਹਦੇ ਵਿੱਚ ਗਲੀਟਰਸ ਯੂਜ਼ ਕੀਤੇ ਆ ਅਲੱਗ ਅਲੱਗ ਕਲਰਸ ਯੂਜ਼ ਕੀਤੇ ਆ ਬ੍ਰੱਸ਼ ਆਰਟ ਹੁੰਦੇ ਆ ਗਲੀਟਰਸ ਹੁੰਦੇ ਆ ਸਟੋਨਸ ਹੁੰਦੇ ਆ ਅਸੈਸਰੀਜ਼ ਵਰਕ ਹੁੰਦੇ ਆ ਉਹ ਸਾਰੇ ਇਹਦੇ ਵਿੱਚ ਹੈਗੇ ਆ ਐਨੀਮਲ ਪ੍ਰਿੰਟ ਹੋ ਗਿਆ ਜਿਵੇਂ ਲੈਪਰਡ ਜ਼ੈਬਰਾ ਪ੍ਰਿੰਟ ਉਹ ਸਾਰੇ ਆਰਟ ਦੇ ਵਿੱਚ ਆਉਂਦੇ ਨੇ ਇਸ ਤੋਂ ਬਾਅਦ ਆਪਾਂ ਹੁਣ ਸ਼ੇਪ 'ਤੇ ਆਉਂਦੇ ਸ਼ੇਪ ਆਪਣੀ ਸਕੁਅਰ ਸ਼ੇਪ ਹੁੰਦੀ ਆ ਸੋਫਟ ਸਕੁਅਰ ਹੁੰਦੀ ਆ ਸੋਫਟ ਸਕੁਅਰ ਦਾ ਸੈਕਿੰਡ ਨਾਮ ਜੋ ਹੈ ਉਹ ਸਕੁਅਰ ਓਵਲ ਹੁੰਦਾ ਹੈ ਕੋਫਿਨ ਹੁੰਦਾ ਹੈ ਕੋਫਿਨ ਦਾ ਦੂਸਰੇ ਨਾਮ ਤੋਂ ਜਾਣਿਆ ਜਾਂਦਾ ਬੈਲਰੀਨਾ ਨਾਮ ਤੋਂ ਜਾਣਿਆ ਜਾਂਦਾ ਹੈ ਉਸ ਬਾਅਦ ਓਵਲ ਸ਼ੇਪ ਆਉਂਦੀ ਆ ਰਾਊਂਡ ਆਉਂਦੀ ਆ ਆਲਮੰਡ ਆਉਂਦੀ ਆ ਇੱਕ ਸਟਿਲੈਟੋ ਸ਼ੇਪ ਹੁੰਦੀ ਜੋ ਪ੍ਰੋਪਰ ਹੀ ਪੁਆਇੰਟਿਡ ਹੁੰਦੀ ਆ ਇੱਕ ਲਿਪਸਟਿਕ ਸ਼ੇਪ ਆਉਂਦੀ ਆ ਜੋ ਫੋਰਨ ਕੰਟਰੀਜ਼ ਦੇ ਵਿੱਚ ਯੂਜ਼ ਹੁੰਦੀ ਆ ਅਗਰ ਸਾਡੇ ਕੋਲ ਕੋਈ ਕੋਰਸ ਕਰਨ ਲਈ ਆਉਂਦਾ ਜਿਹਨੇ ਅਬਰੋਡ ਜਾਣਾ ਤਾਂ ਅਸੀਂ ਉਹਨਾਂ ਨੂੰ ਸਾਰੇ ਐਡਵਾਂਸ ਟੈਕਨੀਕਸ ਵੀ ਦੱਸਦੇ ਹਾਂ ਜੋ ਫੋਰਨ ਕੰਟਰੀਜ਼ ਦੇ ਵਿੱਚ ਯੂਜ਼ ਕੀਤੀਆਂ ਜਾਂਦੀਆਂ ਹਨ ਬਾਕੀ ਅਸੀਂ ਕਸਟਮਾਈਜ਼ ਵੀ ਕਰ ਦਿੰਦੇ ਹਾਂ ਨੇਲ ਆਰਟ ਅਗਰ ਕਲਾਇੰਟ ਨੇ ਕੋਈ ਆਪਣਾ ਕਸਟਮਾਈਜ਼ ਕਰਵਾਉਣਾ ਹੈ ਨੇਲ ਆਰਟ ਜੋ ਉਹਨਾਂ ਨੇ ਰਿਕੁਆਇਰਮੈਂਟਸ ਆ ਕਿ ਇਹ ਸ਼ੇਡ ਚਾਹੀਦਾ ਹੈ ਉੱਦਾਂ ਦਾ ਗਲੀਟਰ ਵਰਕ ਚਾਹੀਦਾ ਤਾਂ ਉਹ ਕਸਟਮਾਈਜ਼ ਵੀ ਹੋ ਜਾਂਦਾ ਇੱਕ ਅਸੀਂ ਹੁਣ ਨਿਊ ਚੀਜ਼ ਐਡ ਆਨ ਕੀਤੀ ਹੈ ਜਿਹਨੂੰ ਅਸੀਂ ਪ੍ਰੈਸ-ਆਨਸ ਕਹਿੰਦੇ ਹਾਂ ਪ੍ਰੈਸ-ਆਨਸ ਉਹ ਹੁੰਦਾ ਕਿਸੇ ਦੇ ਨੇਲ ਡੈਮੇਜ ਹੈਗੇ ਆ ਜਾਂ ਉਹਨਾਂ ਨੇ ਜਲਦੀ ਰਿਮੂਵ ਕਰ ਦੇਣਾ ਤਾਂ ਉਹ ਐਕਸਟੈਂਸ਼ਨਸ ਨਹੀਂ ਕਰਵਾਉਣਾ ਚਾਹੁੰਦੇ ਤਾਂ ਆਪਾਂ ਪ੍ਰੈਸ-ਆਨਸ ਨੇਲਸ ਕਰਦੇ ਹਾਂ ਪ੍ਰੈਸ-ਆਨਸ ਨੇਲ ਕੀ ਹੁੰਦੇ ਆ ਉਹ ਜੈਲ ਬੇਸਡ ਨੇਲਸ ਹੁੰਦੇ ਆ ਜੋ ਆਪਣੀ ਫੁੱਲ ਟਿਪ 'ਤੇ ਲੱਗਦੇ ਆ ਐਕਸਟੈਂਸ਼ਨਸ ਜੋ ਹੈ ਉਹ ਹਾਫ ਟਿਪ 'ਤੇ ਲੱਗਦੇ ਆ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੋ ਪ੍ਰੈਸ-ਆਨਸ ਨੇਲ ਹੈਗੇ ਆ ਉਹਨੂੰ ਸਟਿਕ-ਆਨ ਨੇਲਸ ਤੋਂ ਵੀ ਜਾਣਿਆ ਜਾਂਦਾ ਉਹ ਫੁੱਲ ਨੇਲ 'ਤੇ ਲੱਗ ਕੇ ਉਹ ਅਸੀਂ ਕਸਟਮਾਈਜ਼ ਕਰ ਦਿੰਦੇ ਹਾਂ ਕਲਾਇੰਟ ਦੇ ਸ਼ੇਪ ਦੇ ਅਕੋਰਡਿੰਗ ਜੋ ਵੀ ਸ਼ੇਪ ਚਾਹੀਦਾ ਉਹਨਾਂ ਨੂੰ ਅਤੇ ਉਹਨਾਂ ਦਾ ਸਾਈਜ਼ ਅਸੀਂ ਪਹਿਲਾਂ ਲੈਂਦੇ ਹਾਂ ਅਤੇ ਅਗਰ ਤੁਸੀਂ ਕਿਤੇ ਦੂਰ ਹੋ ਤਾਂ ਤੁਸੀਂ ਆਪਣੇ ਨੇਲਸ ਦੀ ਪਿਕਚਰ ਭੇਜ ਕੇ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਅਤੇ ਤੁਸੀਂ ਆਪਣਾ ਆ ਕੇ ਇੱਥੇ ਵਿਜ਼ਿਟ ਕਰਕੇ ਅਤੇ ਲੈ ਸਕਦੇ ਹੋ ਉਹਦੇ ਵਿੱਚ ਕੋਈ ਵੀ ਤੁਸੀਂ ਆਰਟ ਕਰਵਾ ਸਕਦੇ ਹੋ ਸ਼ੇਪ ਲੈ ਸਕਦੇ ਹੋ ਉਹ ਕੁਛ ਵੀ ਕਰੋ ਨੇਲਸ ਦੇ ਨਾਲ ਨਾਲ ਜਦੋਂ ਐਕਸਟੈਂਸ਼ਨਸ ਕਰਵਾਉਂਦੇ ਹੋ ਤਾਂ ਨੀਚੇ ਤੋਂ ਜਿਹੜੀ ਓਰੀਜਨਲ ਗਰੋਥ ਹੁੰਦੀ ਆ ਕਈ ਕਲਾਇੰਟਸ ਦਾ ਹੁੰਦਾ ਕਿ ਉਹ ਉਹਨਾਂ ਦੀ ਬੰਦ ਹੋ ਜਾਂਦੀ ਆ ਨਹੀਂ ਗਰੋਥ ਬੰਦ ਨਹੀਂ ਹੁੰਦੀ ਐਕਸਟੈਂਸ਼ਨ ਅੱਗੇ ਅੱਗੇ ਆ ਜਾਂਦੇ ਨੇ ਨੀਚੋ ਨੇਲ ਆਪਣਾ ਓਰੀਜਨਲ ਜਿਹੜਾ ਉਹ ਗਰੋ ਹੁੰਦਾ ਰਹਿੰਦਾ ਅਗਰ ਤੁਸੀਂ ਟਾਈਮਲੀ ਉਹਨੂੰ ਰੀਫਿਲ ਨਹੀਂ ਕਰਵਾਉਂਦੇ ਆ ਰਿਮੂਵ ਨਹੀਂ ਕਰਵਾਉਂਦੇ ਤਾਂ ਉਹਦੇ ਜਿਹੜੇ ਪਿੱਛੇ ਤੋਂ ਲੋਕ ਹੁੰਦਾ ਨਾ ਉਹ ਓਪਨ ਹੋ ਜਾਂਦਾ ਅਗਰ ਤੁਸੀਂ ਹੈਡ ਵਾਸ਼ ਕਰ ਰਹੇ ਹੋ ਜਾਂ ਬਾਥਿੰਗ ਲੈ ਰਹੇ ਹੋ ਤਾਂ ਉਹਦੇ ਵਿੱਚ ਪਾਣੀ ਜਾਣ ਦਾ ਡਰ ਹੁੰਦਾ ਅਗਰ ਉਹਦੇ ਵਿੱਚ ਪਾਣੀ ਚਲਾ ਗਿਆ ਤਾਂ ਇੱਕ ਇਨਫੈਕਸ਼ਨ ਹੁੰਦੀ ਹੈ ਫੰਗਲ ਨਾਮ ਦੀ ਉਹ ਫੰਗਲ ਇਨਫੈਕਸ਼ਨ ਹੋ ਜਾਂਦੀ ਆ ਉਹ ਤੁਸੀਂ ਕਿੱਦਾਂ ਦੇਖ ਸਕਦੇ ਹੋ ਕਿ ਤੁਹਾਡੇ ਹੋ ਰਹੀ ਆ ਉਹ ਗ੍ਰੀਨ ਕਰ ਦਿੰਦਾ ਨੇਲ ਨੂੰ ਨਾ ਜਿਹੜਾ ਓਰੀਜਨਲ ਨੇਲ ਹੁੰਦਾ ਜੋ ਤੁਸੀਂ ਰਿਮੂਵ ਕਰਾਓਗੇ ਉਹ ਨੇਲ ਗ੍ਰੀਨ ਹੋ ਜਾਂਦਾ ਅਗਰ ਤੁਸੀਂ ਉਹਨੂੰ ਟਾਈਮ ਟੂ ਰਿਮੂਵ ਨਹੀਂ ਕਰਵਾਉਂਦੇ ਜਾਂ ਉਹਦੀ ਕੇਅਰ ਨਹੀਂ ਕਰਦੇ ਤਾਂ ਜਿਹੜੀ ਇਨਫੈਕਸ਼ਨ ਆ ਉਹ ਤੁਹਾਡੀ ਫਿੰਗਰਸ ਤੱਕ ਜਾ ਸਕਦੀ ਆ ਤਾਂ ਇਸ ਤੋਂ ਵਧੀਆ ਤੁਸੀਂ ਉਹਦੀ ਕੇਅਰ ਕਿੱਦਾਂ ਕਰ ਸਕਦੇ ਹੋ ਇੱਕ ਕਿਊਟੀਕਲ ਆਇਲ ਪ੍ਰੋਡਕਟ ਹੁੰਦਾ ਉਹ ਤੁਸੀਂ ਆਇਲਿੰਗ ਕਰ ਸਕਦੇ ਹੋ ਅਗਰ ਤੁਹਾਡੇ ਨੇਲ ਵੀਕ ਹੈ ਡੈਮੇਜ ਹੈ ਜਾਂ ਬਾਰ ਬਾਰ ਕਰਵਾ ਕੇ ਉਹਦੀ ਜਿਹੜੀ ਉਹ ਬਹੁਤ ਹੀ ਥਿਨ ਹੋ ਗਿਆ ਅਗਰ ਤੁਸੀਂ ਉਹਦੇ 'ਤੇ ਕਿਊਟੀਕਲ ਆਇਲ ਅਪਲਾਈ ਕਰਦੇ ਹੋ ਉਹ ਵਿਦਇਨ 7 to 10 ਡੇਜ਼ ਰਿਕਵਰ ਹੋਣ ਲੱਗ ਜਾਂਦੇ ਆ ਇਹਦੀ ਕੇਅਰ ਤੁਸੀਂ ਐਕਸਟੈਂਸ਼ਨਸ ਦੇ ਨਾਲ ਨਾਲ ਵੀ ਕਰ ਸਕਦੇ ਹੋ ਜਿਵੇਂ ਐਕਸਟੈਂਸ਼ਨਸ ਲੱਗਿਆ ਕਿਊਟੀਕਲ ਦਾ ਏਰੀਆ ਆਹ ਵਾਲਾ ਹੁੰਦਾ ਇਹਦੇ ਉੱਤੇ ਤੁਸੀਂ ਰੈਗੂਲਰ ਬੇਸਿਸ 'ਤੇ ਆਇਲ ਲਗਾਓ ਇਹਦੀ ਕੇਅਰ ਦੇ ਵਿੱਚ ਇਹ ਕਿਊਟੀਕਲ ਆਇਲ ਹੀ ਆਉਂਦਾ ਹੈ ਅਤੇ ਅਗਰ ਤੁਹਾਡਾ ਨੇਲ ਰਿਮੂਵ ਹੋ ਚੁੱਕਿਆ ਹੈ ਪਰ ਡੈਮੇਜ ਹੈ ਤਾਂ ਤੁਸੀਂ ਸਾਰੇ ਨੇਲ ਬੈੱਡ ਦੇ ਉੱਪਰ ਕਿਊਟੀਕਲ ਆਇਲ ਅਪਲਾਈ ਕਰੋ ਹੁਣ ਆਪਾਂ ਓਰੀਜਨਲ ਨੇਲਸ ਦੀ ਗੱਲ ਕਰਦੇ ਹਾਂ ਓਰੀਜਨਲ ਨੇਲਸ ਦੇ ਵਿੱਚ ਅਗਰ ਤੁਹਾਡੀ
ਪਰ ਉਹ ਟੁੱਟ ਜਾਂਦੇ ਨੇ ਵਿੱਚੋਂ, ਤਾਂ ਸੇਮ ਤੁਸੀਂ ਕਿਊਟੀਕਲ ਆਇਲ ਨਾਲ ਉਹਦੀ ਜੋ ਸਟੇ ਹੈ ਉਹਦੀ ਤੁਸੀਂ ਇਨਕਰੀਜ਼ ਕਰ ਸਕਦੇ ਹੋ, ਵਿੱਚੋਂ ਬ੍ਰੇਕ ਨਹੀਂ ਹੋਣਗੇ ਜਦੋਂ ਕਿਊਟੀਕਲ ਆਇਲ ਅਪਲਾਈ ਹੋ ਜਾਏਗਾ। ਕਿਊਟੀਕਲ ਆਇਲ ਦੇ ਵਿੱਚ ਵਿਟਾਮਿਨ ਸੀ ਹੁੰਦਾ ਅਤੇ ਉਹ ਫਲਾਰਸ ਦੇ ਨਾਲ ਬਣਿਆ ਹੁੰਦਾ ਜਿਹਦੇ ਨਾਲ ਤੁਹਾਡਾ ਨੇਲ ਜੋ ਹੈ ਉਹ ਕਵਰ ਅਪ ਰਹਿੰਦਾ, ਮਤਲਬ ਅੱਛੀ ਆਕਸੀਜਨ ਮਿਲਦੀ ਰਹਿੰਦੀ ਉਹਨੂੰ। ਐਕਸਟੈਂਸ਼ਨਸ ਦੇ ਨਾਲ ਆਕਸੀਜਨ ਨਹੀਂ ਮਿਲਦੀ, ਤਾਂ ਤੁਸੀਂ ਕਿਊਟੀਕਲ ਏਰੀਆ ਦੇ ਉੱਤੇ ਜਦੋਂ ਆਇਲ ਲਗਾ ਲਓਗੇ ਤਾਂ ਉਹ ਇੱਕ ਆਕਸੀਜਨ ਦਾ ਕੰਮ ਕਰਦਾ। ਦੈਨ ਅਗਰ ਤੁਹਾਡੇ ਨੇਲ ਦੀ ਗਰੋਥ ਅੱਛੀ ਹੈ ਤਾਂ ਤੁਸੀਂ ਐਕਸਟੈਂਸ਼ਨਸ ਨਹੀਂ ਕਰਵਾਉਣਾ ਚਾਹੁੰਦੇ, ਤਾਂ ਇੱਕ ਪਾਵਰ ਪੋਲਿਸ਼ ਹੁੰਦੀ ਹੈ ਜਿਹਦੇ ਵਿੱਚ ਆਪਾਂ ਜੈਲ ਨੇਲ ਪੇਂਟ ਹੁੰਦੀ ਹੈ ਜਿਹਨੂੰ ਆਪਾਂ ਪਾਵਰ ਪੋਲਿਸ਼ ਵੀ ਕਹਿੰਦੇ ਹਾਂ, ਅਤੇ ਫੋਰਨ ਕੰਟਰੀਜ਼ ਦੇ ਵਿੱਚ ਉਹਨੂੰ ਸ਼ਲੈਕ ਦੇ ਨਾਮ ਤੋਂ ਜਾਣਿਆ ਜਾਂਦਾ। ਅਤੇ ਉਹਨੂੰ ਆਪਾਂ ਅਪਲਾਈ ਕਰਦੇ ਹਾਂ ਓਰੀਜਨਲ ਨੇਲਸ ਦੇ ਉੱਪਰ, ਉਹਦੇ ਵਿੱਚ ਕੋਈ ਜੈਲ ਨਹੀਂ ਲੱਗਦੀ, ਕੋਈ ਐਕ੍ਰੈਲਿਕ ਦਾ ਪ੍ਰੋਡਕਟ ਨਹੀਂ ਲੱਗਦਾ। ਨੋਰਮਲ ਨੇਲ ਪੇਂਟ ਹੁੰਦੀ ਹੈ ਜੋ ਪਰਮਾਨੈਂਟ ਨੇਲ ਪੇਂਟਸ ਹੁੰਦੀਆਂ, ਜੈਲ ਨੇਲ ਪੇਂਟਸ ਹੁੰਦੀਆਂ, ਉਹਦੇ ਉੱਪਰ ਹੀ ਤੁਸੀਂ ਕੋਈ ਵੀ ਆਰਟ ਵਗੈਰਾ ਉਹ ਸੇਮ ਪ੍ਰੋਸੀਜਰ ਉੱਦਾਂ ਹੀ ਹੋ ਜਾਂਦਾ, ਪਰ ਓਰੀਜਨਲ ਨੇਲਸ 'ਤੇ ਸਾਰਾ ਸੇਮ ਪ੍ਰੋਸੀਜਰ ਹੁੰਦਾ, ਸਿਰਫ ਉਹਦੇ 'ਤੇ ਟਿਪਸ ਅਪਲਾਈ ਨਹੀਂ ਹੁੰਦੀਆਂ। ਹਾਂਜੀ, ਅਤੇ ਹੁਣ ਆਪਾਂ ਯੂ ਵੀ ਲੈਂਪ ਦੇ ਬਾਰੇ ਗੱਲ ਕਰਦੇ ਹਾਂ। ਕਈ ਕਲਾਇੰਟ ਸਾਨੂੰ ਆ ਕੇ ਕਹਿੰਦੇ ਆ ਕਿ ਯੂ ਵੀ ਲੈਂਪ ਦੇ ਵਿੱਚ ਹੱਥ ਰੱਖਣ 'ਤੇ ਕੈਂਸਰ ਹੁੰਦਾ। ਨਹੀਂ, ਇਹ ਬਿਲਕੁਲ ਝੂਠੀ ਖਬਰ ਹੈ, ਜਿੱਥੋਂ ਵੀ ਤੁਸੀਂ ਸੁਣ ਕੇ ਆਨੋ ਇਹ ਸੱਚ ਨਹੀਂ ਹੈਗਾ। ਇਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਯੂ ਵੀ ਲੈਂਪਸ ਦੇ ਵੀ ਕਈ ਟਾਈਪਸ ਹੁੰਦੇ ਆ, ਏ ਬੀ ਸੀ, ਅਤੇ ਜਿਹੜਾ ਆਪਾਂ ਨੇਲਸ ਦੇ ਵਿੱਚ ਯੂਜ਼ ਕਰਦੇ ਹੋ ਯੂ ਵੀ ਲੈਂਪ ਦੀ ਰੇ ਜਿਹੜੀ ਹੁੰਦੀ ਹੈ ਉਹ ਇਹ ਰੇ ਯੂਜ਼ ਕਰਦੇ ਹੋ, ਕੋਈ ਹਾਰਮਫੁਲ ਨਹੀਂ ਹੈਗੀ। ਅਗਰ ਤੁਸੀਂ ਚਾਹੁੰਦੇ ਕਿ ਤੁਹਾਨੂੰ ਇਹ ਕਿੱਥੋਂ ਤੱਕ ਹਾਰਮਫੁਲ ਇਹ ਕਰ ਸਕਦਾ ਹੈ, ਤਾਂ ਅਗਰ ਤੁਸੀਂ 50,000 hours ਦੇ ਲਈ ਕੰਟੀਨਿਊਸਲੀ ਆਪਣਾ ਹੱਥ ਯੂ ਵੀ ਲੈਂਪ ਦੇ ਅੰਦਰ ਰੱਖ ਦਿਓ, ਫਿਰ ਕਿਤੇ ਜਾ ਕੇ ਕੈਂਸਰ ਦਾ ਤੁਹਾਨੂੰ ਡਰ ਹੁੰਦਾ। ਨਹੀਂ ਤਾਂ ਇਹ LED ਮਾਸਕ ਜਿਹੜਾ ਆਪਾਂ ਹਾਈਡਰਾ ਦੇ ਵਿੱਚ ਫੇਸ 'ਤੇ ਯੂਜ਼ ਕਰਦੇ ਉਹਦੇ ਵਿੱਚ ਵੀ ਯੂ ਵੀ ਰੇਜ਼ ਹੁੰਦੀਆਂ, ਅਤੇ ਅਗਰ ਇੱਦਾਂ ਦਾ ਕੁਛ ਹੁੰਦਾ ਤਾਂ ਕੰਪਨੀ ਵਾਲੇ ਖੁਦ ਹੀ ਬੈਨ ਕਰ ਦਿੰਦੇ, ਤਾਂ ਉਹਦਾ ਕੋਈ ਚੱਕਰ ਹੀ ਨਹੀਂ ਕਿ ਉਹਦੇ ਲਈ ਕੋਈ ਕੈਂਸਰ ਹੋ ਰਿਹਾ ਜਾਂ ਕੁਛ, ਇਹ ਕੁਛ ਵੀ ਨਹੀਂ ਹੈਗਾ, ਅਤੇ ਤੁਸੀਂ ਬਿਨਾਂ ਡਰੇ ਆਪਣੇ ਐਕਸਟੈਂਸ਼ਨਸ ਕਰਵਾ ਸਕਦੇ ਹੋ। ਡੇਢ ਸਾਲ ਪਹਿਲਾਂ ਉਹਨਾਂ ਨੇ ਇੱਕ ਸੈਲੋਨ ਓਪਨ ਅੰਡਰ ਦੀ ਡਰਾਇਰ ਦੇ ਨਾਮ ਤੋਂ ਇੱਥੇ ਓਪਨ ਕੀਤਾ ਆ, ਜਿਹਦੇ ਵਿੱਚ ਆਪਣਾ ਮੈਂ ਉਹਨਾਂ ਦੇ ਨਾਲ ਮਤਲਬ ਡੇ 1 ਤੋਂ ਉਹਨਾਂ ਦੇ ਨਾਲ ਇੱਥੇ ਕੰਮ ਕਰ ਰਹੀ ਹਾਂ, ਅਤੇ ਸਾਡਾ ਸਾਰਾ ਸਟਾਫ ਆਲਮੋਸਟ ਉੱਦਾਂ ਹੀ ਹੈ ਜਿੱਦਾਂ ਤੋਂ ਸਟਾਰਟਿੰਗ ਤੋਂ ਚੱਲਦਾ ਆ ਰਿਹਾ ਆ। ਅਤੇ ਸਾਡਾ 1 month ਥੋੜ੍ਹਾ ਜਿਹਾ ਸਾਨੂੰ ਲੱਗਿਆ, ਸਟਰਗਲ ਲੱਗਿਆ ਉਹਨੂੰ ਥੋੜ੍ਹਾ ਉੱਪਰ ਅਪਗ੍ਰੇਡ ਕਰਨ ਦਾ, ਪਰ ਹੁਣ ਡੇਢ ਸਾਲ ਬਾਅਦ ਜੇ ਅਸੀਂ ਗੱਲ ਕਰੀਏ ਸਾਡੇ ਕੰਮ ਨੂੰ ਲੈ ਕੇ, ਤਾਂ ਸਾਡਾ ਕੰਮ ਬਹੁਤ ਹੀ ਵਧੀਆ ਚੱਲ ਰਿਹਾ ਆ, ਕਿਉਂਕਿ ਸਾਰਾ ਜਿਹੜਾ ਸਟਾਫ ਹੈ ਇਨਵਾਇਰਮੈਂਟ ਫਰੈਂਡਲੀ ਹੈ, ਅਤੇ ਅਸੀਂ ਸਾਰੇ ਜਣੇ ਇੱਕ ਹੋ ਕੇ ਕੰਮ ਕਰਦੇ ਹਾਂ, ਜਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਇੱਕ ਦੂਜੇ 'ਚ। ਅਗਰ ਕੋਈ ਪ੍ਰੋਬਲਮ ਆ, ਤੁਹਾਨੂੰ ਪਤਾ ਹਜੇ ਸਟਾਫ ਕੰਮ ਕਰ ਰਿਹਾ ਤਾਂ 19 ਹੁੰਦੀ ਰਹਿੰਦੀ ਆ, ਅਤੇ ਅਸੀਂ ਸਾਰੇ ਜਣੇ ਮੀਟਿੰਗਸ ਹੁੰਦੀਆਂ ਸਾਡੀਆਂ, ਅਸੀਂ ਬੈਠ ਕੇ ਗੱਲ ਕਰਦੇ ਹਾਂ, ਜਿਹਨੂੰ ਜਿਹਦੇ ਨਾਲ ਪ੍ਰੋਬਲਮ ਹੁੰਦੀ ਆ ਅਸੀਂ ਉਹਦੇ ਨਾਲ ਡਿਸਕਸ ਕਰਕੇ ਉਹ ਚੀਜ਼ ਨੂੰ ਉੱਥੇ ਹੀ ਸੋਰਟ ਆਊਟ ਕਰ ਦਿੰਦੇ ਹਾਂ। ਸਾਡੇ ਤਰ੍ਹਾਂ ਬਹੁਤ ਸਾਰੇ ਇਨਫਲੂਐਂਸਰਸ ਤੁਹਾਡੇ ਲਈ ਨੌਲੇਜ ਲੈ ਕੇ ਆ ਰਹੇ ਆ ਗੁੱਡ ਲਾਈਫ 'ਤੇ, ਸੋ ਕੀਪ ਵਾਚਿੰਗ ਗੁੱਡ ਲਾਈਫ।